हाँ जी। ਇਹ ਫਾਰਮੂਲਾ ਹੈਗਾ ਫੋਰਟ। ਇਹ ਦਵਾਈ ਜਿਹੜੀ ਹੈ ਇੰਨੀ ਕਾਮਯਾਬ ਹੈ, ਭਾਰਤ ਸਰਕਾਰ ਨੇ ਪਾਸ ਕੀਤੀ ਹੈ, ਲਵਲੀ ਵਿੱਚ ਪਾਸ ਹੋਈ ਹੈ। ਤੇ ਇਹਦਾ 5 ਲੱਖ ਰੁਪਈਆ ਮਿਲਿਆ ਸੀ ਟੈਸਟਿੰਗ ਲਈ, ਨਾ ਕਿ ਖਰਚਣ ਲਈ, ਕਿਉਂਕਿ ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ ਸੀ। ਇਹ ਇੰਨੀ ਭਾਰਤ ਸਰਕਾਰ ਵੱਲੋਂ ਪਾਸ ਹੋਈ ਹੈ। ਇਹ ਜਿਹੜਾ ਵੀ 2 ਚਮਚ ਲੈ ਲੈਂਦਾ ਹੈ, ਇੱਕਦਮ ਪਹਿਲੀ ਖੁਰਾਕ ਨਾਲ ਹੀ ਫਰਕ ਪੈ ਜਾਂਦਾ ਹੈ, ਵੱਡਾ ਹੋਵੇ ਛੋਟਾ ਹੋਵੇ। किस तरह के खांसी कितनी पुरानी ठीक हो? ਖਾਂਸੀ ਜਿੰਨੀ ਮਰਜ਼ੀ ਪੁਰਾਣੀ ਹੋਵੇ ਭਾਵੇਂ, ਸਭ ਠੀਕ ਹੋ ਜਾਂਦੀ। ਲੈ ਕੇ ਲੋਕੀ ਹੈਰਾਨ ਹੁੰਦੇ ਨੇ ਵੀ ਇਹ ਬਣੀ ਕਿੱਦਾਂ ਹੈ। ਤੁਹਾਡਾ ਫਾਰਮੂਲਾ ਹੈ ਇਹ ਫਾਰਮੂਲਾ ਮੇਰਾ ਹੀ ਹੈ ਤੇ ਮੈਂ ਆਪ ਹੀ ਰਿਸਰਚ ਕੀਤੀ, ਕਿਉਂਕਿ ਮੈਨੂੰ ਮਿਰਚਾਂ, ਕਾਲੀ ਮਿਰਚ ਜੇ ਉਹ ਚੀਜ਼ਾਂ ਸਿੰਪਲ ਹੁੰਦੀਆਂ ਨੇ ਜਿਹੜੀਆਂ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਇਹਦੇ ਵਿੱਚ ਕੀ ਕੁਛ ਹੈ? ਇਹਦੇ ਵਿੱਚ ਪਾਇਆ ਹੋਇਆ ਵੱਚ, ਕਲੰਜਾ, ਬਾਬਚੀ, ਮਗਾ ਤੇ ਕਾਲੀ ਮਿਰਚ। ਸਿੰਪਲ ਜਿਹਾ। ਫਾਇਦੇ ਕੀ ਹੈ? ਫਾਇਦਾ ਇਹ ਵੇ ਕਿ ਇਹ ਛਾਤੀ ਚੋਂ ਰੇਸ਼ਾ ਪੱਟ ਕੇ ਬਾਹਰ ਕੱਢ ਦਿੰਦੀ ਹੈ, ਜਿੰਨਾ ਮਰਜ਼ੀ ਹੋਵੇ। ਬਿਲਕੁਲ ਖਾਂਸੀ ਰਹਿੰਦੀ ਨਹੀਂ, ਸਦਾ ਲਈ ਖਾਂਸੀ ਠੀਕ ਹੋ ਜਾਂਦੀ। ਬਾਕੀ ਇਹ ਇੱਕ ਹੋਰ ਹੈ ਡੈਮਰੋਨ। ਇਹ ਵੀ ਫਾਰਮੂਲਾ ਮੇਰਾ ਹੀ ਹੈ, ਲਵਲੀ ਚ ਪਾਸ ਹੋਇਆ, ਭਾਰਤ ਸਰਕਾਰ ਵੱਲੋਂ ਪਾਸ ਹੋਇਆ। ਤੇ ਇਹਦੇ ਨਾਲ ਪੰਪ ਵੀ ਉਤਰ ਜਾਂਦੇ ਹਨ ਜਿਨ੍ਹਾਂ ਨੂੰ ਲੱਗੇ ਹੁੰਦੇ ਆ, ਪਰ ਲਗਾਤਾਰ ਲੈਣੀ ਪੈਂਦੀ ਹੈ। ਇਹ ਵੀ ਭਾਰਤ ਸਰਕਾਰ ਵੱਲੋਂ ਲਵਲੀ ਚ, PGI ਚ, ਸਾਰੀ ਜਗ੍ਹਾ ਪਾਸ ਹੋਈ ਦਵਾਈ। ਤੁਹਾਡਾ ਫਾਰਮੂਲਾ ਹੀ ਹੈ? ਇਹ ਫਾਰਮੂਲਾ ਮੇਰਾ ਹੀ ਹੈ। ਇਹਦੇ ਚ ਥੋੜਾ ਜਿਹਾ ਫਰਕ ਹੈ, ਮਾਤਰਾ ਉਹਦੇ ਫੋਰਟ ਨਾਲੋਂ ਵੱਧ ਕੀ ਫਾਇਦਾ? ਇਹਦੇ ਚ ਪੰਪ ਉਤਰ ਜਾਂਦੇ ਨੇ, ਸਾਹ ਸੌਖਾ ਹੋ ਜਾਂਦਾ, ਪਰ ਲਗਾਤਾਰ ਲੈਣੀ ਪੈਂਦੀ ਹੈ ਇਹਨਾਂ ਨੂੰ। ਜਾਦੂ ਨਹੀਂ ਹੈਗਾ ਵੀ ਲੋਕੀ ਕਹਿਣ ਵੀ 2 ਖੁਰਾਕਾਂ ਲਈਏ ਤੇ ਠੀਕ ਹੋ ਜਾਈਏ, ਨਹੀਂ, ਲੈਣੀ ਪੈਂਦੀ 3 ਕੁ। ਜਿਹੜੇ ਸਾਹ ਦੇ ਮਰੀਜ਼ ਹੈ ਉਹਨਾਂ ਨੂੰ ਕਿੱਦਾਂ? ਪੰਪ ਜਿੰਨਾ ਲੱਗਾ ਹੁੰਦਾ, ਅਗਰ ਲੈਣ ਲਗਾਤਾਰ 3 ਮਹੀਨੇ ਤੇ ਪੰਪ ਵੀ ਉਤਰ ਜਾਂਦਾ। ਇਨਹੇਲਰ ਉਤਰਿਆ ਪਹਿਲਾਂ ਲੋਕਾਂ ਹਾਂ, ਉਤਰਿਆ ਕਈਆਂ ਦੇ। ਚੰਡੀਗੜ੍ਹ ਇੱਕ ਬੱਚੇ ਦਾ ਉਤਰਿਆ, ਉਹਨਾਂ ਦਾ ਫੋਨ ਵੀ ਆਇਆ ਸੀ, ਪਰ ਮੇਰੇ ਕੋਲ ਐਡਰੈਸ ਨਹੀਂ। ਉਹਨਾਂ ਬੱਚੇ ਨੂੰ 10 ਮਹੀਨੇ 10 ਸ਼ੀਸ਼ੀਆਂ ਪਿਆਈਆਂ ਸੀ ਤੇ ਉਹਨਾਂ ਦਾ ਪੰਪ ਉਤਰ ਗਿਆ। ਇਹਦਾ ਨੁਕਸਾਨ ਤੇ ਬਿਲਕੁਲ ਹੈ ਹੀ ਨਹੀਂ। ਸਾਹ ਠੀਕ ਹੋ ਜਾਂਦਾ। ਸਾਹ ਠੀਕ ਹੋ ਜਾਂਦਾ ਬਿਲਕੁਲ। ਬਸ।